ਤੁਸੀਂ ਇਹਨੂੰ ਘਰ ਵੀ ਬਣਾਓ ਤੇ ਬੜੀ ਆਸਾਨੀ ਨਾਲ। ਨਿਚੋੜੋ ਜੀ ਖੂਬ ਭਾਈ। ਲਓ ਵੀਰ ਜੀ 2 ਦੇਗਾਂ ਤਿਆਰ ਹੋ ਗਈਆਂ ਨੇ। ਉਹਨਾਂ ਨੂੰ ਸਿਰਫ ਹੁਣ ਦੁੱਧ ਹੀ ਲਾਣਾ। ਕੋਈ ਗੱਲ ਲੋ ਬੌਸ, ਵਾਈਟ ਕੋਰਮੇ ਦੀ ਇੱਕ ਦੇਗ ਰਹਿ ਗਈ। ਹੁਣ ਇਹਨੂੰ ਮੈਂ ਲੂਜ਼ ਕਰਾਂਗਾ ਦੁੱਧ ਲਾ ਕੇ। ਇਹ ਇਸ ਗੱਲੋਂ ਡਬਲ ਮਿਹਨਤ ਕਰ ਰਿਹਾ ਕਿ ਇਹਨੇ ਗਰਾਊਂਡ 'ਚ ਜਾ ਕੇ ਸਟੀਮ ਹੋਣਾ। ਇਹਨੂੰ ਮਸਾਲਾ ਲਾ ਕੇ ਤੇ ਐਕਸਟਰਾ ਪਤੀਲਿਆਂ 'ਚ ਲਿਜਾ ਰਿਹਾ ਕਿ ਉੱਥੇ ਜਾ ਕੇ ਇਹਨੇ ਸਟੀਮ ਹੋਣਾ। लो वीर जी, आ प्लेन चावल ने इहदे च मैं इस्तेमाल किया बिरयानी मसाला, छोटी इलाची, गरम मसाला। जनाब वाइट कोरमे वाइट कोरमे क्रीम ते दुध लाया। पहली देख चली बिरयानी की।
ਦੱਸਿਆ ਸੀ 7:50 ਹੋ ਗਏ ਨੇ ਸਾਡੇ ਲੋਕ ਕੰਪਲੀਟ ਹੋ ਗਈਆਂ 8 ਕੌਰਮੇ ਦੀਆਂ 2 ਪਲੇਨ ਚੌਲ 2 ਮਣ ਸਟੀਮ आलू बारे की चटनी फिरनी हर चीज़ एवरीथिंग उन्होंने टाइम तो पहले। तो जो काम करो जी जान से करो, ये जान करके हम खुदा के लिए करते हैं। क्या सपोर्ट कराया करो दिल खोल के, पूरे वर्ल्ड का मैं शुक्रगुजार हाँ।